Hello dear students, today we will start lesson 7 of Welcome Life class 2, the topic of which is Let's Live Together. Aao ikatthe rahiye. How do we cooperate in our family? Asi apni family de vich kive miljul ke rehnde haan, ki kam karde haan. Children ithe dekho, pictures baniyan hoyi hain. Before the story begins, children will see the pictures to understand and learn about living together. First picture de vich sare ghar de ikatthe kam kar rahe hain, bacche apne toys pick up kar rahe hain. Mother father safai kar rahe hain aur sare milke family jehdi hai wo cleanliness vich जुटी हुई है. बच्चे अपने टॉयज पिकअप कर रहे हैं. सेकंड पिक्चर देखो, एंट्स हैं, कीड़ियाँ एक कणक का छोटा जहा दाना चुक के ले जा रही हैं और वो इकट्ठे ये काम कर रही हैं. तो मिलजुल के ही ये काम कर हो रहा है, एक दूजे की हेल्प के नाल ही. नैक्सट पिक्चर देखो, दो बर्ड्स हैं मिलके अपना नैसट बना रहे हैं. एंड फोर्थ पिक्चर दे विच एक खेत की पिक्चर है जिथे किसान हल वारिया है. एंड ये बच्चा भी अपनी मदर की भी हेल्प करा रहा है, तो वह कुछ लेके जा रहे हैं. तो सारे इन चारों पिक्चर्स विच असी की देखिया कि एक दूजे की कोऑपरेशन दे नाल ही सारा काम हो रहा है, चाहे घर का काम है चाहे बाहर का. जो फैमिली मिलजुल के काम करती है तो काम जल्दी और अच्छे ढंग नाल हुंदा है. सो हेयर इज़ अ स्टोरी बच्चे, स्टोरी ऑफ मेलो. देयर वॉज होल ऑफ एंड्स इन द कॉर्नर ऑफ द हाउस. एक घर सी और वो कॉर्नर दे विच कीड़िया ने एक होल बनाया हुआ सी, यानी उन्होंने अपना घर बना रखा सी. देयर लिव्ड अ लिटल एंट नेम्ड मेलो. उस घर दे विच छोटे जे होल दे विच मेलो ना दी एक कीड़ी रहिंदी सी. शी हैड टू एंटलिंग्स. उसके दो बच्चे सी. वन डे मेलो हर्ड द गॉसिप्स ऑफ द लैंड लेडी. गॉसिप्स मतलब होंगे जो गल्लां कोई आपस विच करते ने. तो उसने उस जिसका वो घर सी लैंड लेडी का वो मूँह तो कुछ गल्लां सुनिया. वो की कह रही सी, शी वॉज सेइंग टू द वूमेन नैक्सट टू हर, वी विल सैपरेट फ्रॉम अदर फैमिली मैंबर्स. लिविंग सैपरेटली गिव्स हैप्पीनैस. इट इज़ डिफिकल्ट टू लिव टुगैदर. तो अपने जी उस लेडी की गुआंढन सी अपने नाल दे घर दे विच जी लेडी सी, तो उसनू कह रही सी कि हुण असी अपने घर दे बाकी फैमिली मैंबरस तो सैपरेट हो जाएंगे, क्योंकि वो इकट्ठे सारे जने रह रहे सी. तो वह कहिंदे कि असी सैपरेट हो जावांगे. लिविंग सैपरेटली सानू खुशी दिंदा है अलग रहना, और सारे परिवार का मिलजुल के रहना बड़ा ही मुश्किल है. मेलो हर्ड गॉसिप्स ऑफ ऑल लेडीज़. मेलो हर्ड ऑल गॉसिप्स ऑफ लेडीज़. उन्हें सारिया गल्लां उन्हें दोनों लेडीज़ दियाँ सुनिया. मेलो ऑलसो डिकलेयर्ड इट टू द अदर एंट्स दैट शी वुड गैट सैपरेट फ्रॉम दैम. तो उन्होंने गल्लां सुन के मेलो कीड़ी जिहड़ी सी उसने भी ये फैसला कर लिया कि वह भी बाकी कीड़िया नालों अलग रहेगी. बच्चों तुसीं देखिया होएगा कि जिहड़ी कीड़िया हुंदियां एंट्स दे लिव टुगैदर, इकट्ठे रहिंदियां हैं और इकट्ठे काम कर दिया है. कुछ भी लेके जाना हुंदा दाना है या कुछ भी घर भी बना दिया, तो इकट्ठे रहिंदियां. तो मेलो ने की किया बाकी एंड्स नूं, क्योंकि वो उस लेडी दी गल्लां दे विच आ गई, तो उन्हें कहा कि मैं भी हुण तुहाडे तो सैपरेट हो जावांगी. ऑल द एंड्स एडवाइज्ड मेलो दैट इट वॉज नॉट गुड टू बी टेकन इन बाय ह्यूमन्स. तो सारिया ने उन्हें समझाया कि एक चंगी गल नहीं है तुसी जो ह्यूमन्स तो सीख रहे हो, और ह्यूमन्स भी यह चंगी गल नहीं कर रहे हैं और ये गलत तुसी कर रहे हो. बट मेलो इग्नोर्ड दैम. मेलो ने उन्हां दी एक ना सुनी. इग्नोर्ड करना मतलब हुंदा बिल्कुल किसी की गल नू ना सुनना ते अपनी ही करनी. शी गॉट सैपरेटिड. तो वह की हो गई, अलग हो गई, वक् हो गई बाकी एंड्स नालों. नैक्सट डे मेलो गॉट अ क्रम्ब ऑफ ब्रैड. क्रम मीनस टुकड़ा, ब्रैड का टुकड़ा. अगले दिन मेलो नू एक ब्रैड का टुकड़ा मिलया. शी डिसाइडेड टू कैरी इट अलोंग. उसने उसनू अपने नाल ले जाने की सोची अपने घर. बट द पीस वॉज हैवी.
ਬਟ ਜਿਹੜਾ ਟੁਕੜਾ ਸੀਗਾ ਉਹ ਬ੍ਰੈਡ ਦਾ ਉਹ ਬਹੁਤ ਹੀ ਹੈਵੀ ਸੀ ਉਹ ਇਕੱਲੀ ਉਸ ਵਾਸਤੇ ਉਹ ਇਕੱਲਿਆਂ ਨਹੀਂ ਚੁੱਕ ਸਕਦੀ ਸੀ ਸ਼ੀ ਵਾਸ ਟਾਇਰਡ ਬਹੁਤ ਥੱਕ ਗਈ ਸੀ ਸ਼ੀ ਟਰਾਈਡ ਬਟ ਕੁਡ ਨਾਟ ਕੈਰੀ ਦ ਪੀਸ ਬਹੁਤ ਟਰਾਈ ਕਰਨ ਤੋਂ ਬਾਅਦ ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਉਹ ਉਸਨੂੰ ਚੁੱਕ ਕੇ ਆਪਣੇ ਘਰ ਨਾ ਲਿਜਾ ਸਕੀ ਸ਼ੀ ਥੋਟ ਡੈਟ ਇਫ ਸਮਵਨ ਕੁਡ ਹੈਲਪ ਹਰ ਉਸਨੇ ਸੋਚਿਆ ਕਿ ਕੋਈ ਉਸਦੀ ਮਦਦ ਕਰ ਦੇਵੇ ਬਟ ਨੋ ਵਨ ਕੇਮ ਟੂ ਹੈਲਪ ਹਰ ਪਰ ਕੋਈ ਵੀ ਉਸਦੀ ਮਦਦ ਲਈ ਨਹੀਂ ਆਇਆ ਕਿਉਂ ਨਹੀਂ ਮਦਦ ਲਈ ਆਇਆ ਕਿਉਂਕਿ ਉਹ ਉਹਨਾਂ ਤੋਂ ਵੱਖ ਹੋ ਗਈ ਸੀ ਸੈਪਰੇਟ ਹੋ ਗਈ ਸੀ ਸ਼ੀ ਲੈਫਟ ਫੋਰ ਹੋਮ ਕਰਾਇੰਗ ਤਾਂ ਉਹ ਰੋਂਦੀ ਹੋਈ ਆਪਣੇ ਘਰ ਲਈ ਚੱਲ ਪਈ ਆਲ ਫੈਮਿਲੀ ਮੈਂਬਰਸ ਸਲੈਪਟ ਹੰਗਰੀ ਦੈਟ ਨਾਈਟ ਉਸ ਰਾਤ ਉਸਦੇ ਸਾਰੇ ਘਰ ਦੇ ਜੀ ਸਾਰੇ ਫੈਮਿਲੀ ਮੈਂਬਰਸ ਭੁੱਖੇ ਹੀ ਸੌ ਗਏ ਨੈਕਸਟ ਡੇ ਮੇਲੋ ਐਂਡ ਹਰ ਐਂਟਲਿੰਗਸ ਯੂਨਾਈਟਿਡ ਵਿਦ ਅਦਰ ਐਂਟਸ ਅਗਲੇ ਹੀ ਦਿਨ ਮੇਲੋ ਅਤੇ ਉਸਦੇ ਬੱਚੇ ਹੋਰ ਐਂਟਸ ਨਾਲ ਹੋਰ ਕੀੜੀਆਂ ਦੇ ਨਾਲ ਯੂਨਾਈਟ ਹੋ ਗਏ ਇੱਕਜੁੱਟ ਹੋ ਗਏ ਦੇ ਗੇਵ ਦੈਮ ਫੂਡ ਤਾਂ ਇਸ ਕਰਕੇ ਜਿਹੜੀ ਬਾਕੀ ਕੀੜੀਆਂ ਸੀ ਉਹਨਾਂ ਨੇ ਮੇਲੋ ਅਤੇ ਉਸਦੇ ਬੱਚਿਆਂ ਨੂੰ ਖਾਣਾ ਵੀ ਦਿੱਤਾ ਚਿਲਡਰਨ ਗੋਟ ਫਰੈਂਡਸ ਟੂ ਪਲੇ ਉਸਦੇ ਬੱਚਿਆਂ ਨੂੰ ਹੁਣ ਦੋਸਤ ਮਿਲ ਗਏ ਸੀ ਖੇਡਣ ਵਾਸਤੇ ਚਿਲਡਰਨ ਸੈਟ ਟੂ ਮੇਲੋ ਬੱਚਿਆਂ ਨੇ ਆਪਣੀ ਮਾਂ ਨੂੰ ਕੀ ਕਿਹਾ ਨਾਓ ਵੀ ਵਿਲ ਨੋਟ ਗੋ ਫਰੋਮ ਹੇਅਰ ਅਸੀਂ ਹੁਣ ਇੱਥੋਂ ਕਦੇ ਵੀ ਨਹੀਂ ਜਾਵਾਂਗੇ ਵੀ ਡਿਡ ਨੋਟ ਗੈਟ ਫੂਡ ਐਂਡ ਫਰੈਂਡਸ ਦੇਅਰ ਜਿੱਥੇ ਅਸੀਂ ਗਏ ਸੀਗੇ ਪਹਿਲਾਂ ਉੱਥੇ ਨਾ ਸਾਡੇ ਕੋਲ ਖਾਣਾ ਸੀਗਾ ਖਾਣ ਲਈ ਨਾ ਹੀ ਖੇਡਣ ਲਈ ਦੋਸਤ ਸੀ ਮੇਲੋ ਐਮਬਰੇਸਡ ਹਰ ਐਂਟਲਿੰਗਸ ਐਂਡ ਸੈਡ ਮੇਲੋ ਨੇ ਪਿਆਰ ਦੇ ਵਿੱਚ ਆਪਣੇ ਬੱਚਿਆਂ ਨੂੰ ਜੱਫੀ ਪਾ ਲਈ ਨਾਓ ਵੀ ਵਿਲ ਲਿਵ ਯੂਨਾਈਟਿਡ ਤਾਂ ਕੀ ਕਿਹਾ ਉਸਨੇ ਹਾਂਜੀ ਹਾਂ ਫਰੋਮ ਨਾਓ ਔਨਵਰਡਸ ਹੁਣ ਤੋਂ ਅਸੀਂ ਸਾਰੇ ਹੀ ਇਕੱਠੇ ਰਵਾਂਗੇ ਇਟ ਇਜ਼ ਗੁੱਡ ਫੋਰ ਆਲ ਟੂ ਲਿਵ ਇਨ ਯੂਨਿਟੀ ਸਾਰਿਆਂ ਦਾ ਇਕੱਠੇ ਰਹਿਣਾ ਹੀ ਚੰਗਾ ਹੈ ਸੋ ਬੇਟਾ ਇੱਥੇ ਅਸੀਂ ਓਰਲ ਕੁਐਸਚਨਸ ਕਰਾਂਗੇ ਕੁਐਸਚਨ ਫਸਟ ਵਟ ਵਾਜ ਦ ਨੇਮ ਆਫ ਦ ਐਂਟ ਕੀੜੀ ਦਾ ਨਾਮ ਕੀ ਸੀ ਮੇਲੋ MELO ਮੇਲੋ ਵਾਜ ਦ ਨੇਮ ਆਫ ਦ ਐਂਟ ਸੈਕਿੰਡ ਕੁਐਸਚਨ ਬਾਏ ਹੂਜ ਟੋਕਿੰਗ ਮੇਲੋ ਵਾਜ ਟੇਕਨ ਇਨ ਕਿਸ ਦੀਆਂ ਗੱਲਾਂ ਵਿੱਚੋਂ ਕੀੜੀ ਮੇਲੋ ਆ ਗਈ ਸੀ ਮੇਲੋ ਲੈਂਡ ਲੇਡੀ ਦੀ ਗੱਲਾਂ ਵਿੱਚ ਆ ਗਈ ਸੀ ਉਸਨੇ ਉਸਦੀ ਗੋਸਿਪ ਕਰਦਿਆਂ ਸੁਣਿਆ ਸੀ ਉਸਨੂੰ ਆਪਣੇ ਨਾਲ ਦੀ ਗੁਆਂਢਣ ਦੇ ਨਾਲ ਸੋ ਉਸਦੀ ਗੱਲਾਂ ਵਿੱਚ ਆ ਗਈ ਸੀ ਮੇਲੋ ਵਾਜ ਟੇਕਨ ਇਨ ਬਾਏ ਦ ਗੋਸਿਪ ਆਫ ਦ ਲੈਂਡ ਲੇਡੀ ਕੁਐਸਚਨ 3 ਵਾਈ ਕੁਡ ਨਾਟ ਮੇਲੋ ਕੈਰੀ ਦ ਪੀਸ ਆਫ ਬ੍ਰੈਡ ਮੇਲੋ ਜਿਹੜਾ ਪੀਸ ਆਫ ਬ੍ਰੈਡ ਜਿਹੜਾ ਟੁਕੜਾ ਬ੍ਰੈਡ ਦਾ ਮਿਲਿਆ ਸੀ ਉਸਨੂੰ ਆਪਣੇ ਘਰ ਕਿਉਂ ਨਹੀਂ ਲਿਜਾ ਸਕੀ ਕਿਉਂਕਿ ਇਕੱਲੇ ਵਾਸਤੇ ਉਹ ਬਹੁਤ ਹੈਵੀ ਸੀ ਬਿਕੋਜ਼ ਇਟ ਵਾਜ ਟੂ ਹੈਵੀ ਫੋਰ ਹਰ ਟੂ ਕੈਰੀ ਬਹੁਤ ਹੀ ਮੁਸ਼ਕਲ ਸੀ ਉਸ ਲਈ ਬਹੁਤ ਭਾਰੀ ਸੀ ਉਸ ਲਈ ਕੈਰੀ ਕਰਨਾ ਕੁਐਸਚਨ 4 ਵਾਈ ਡਿਡ ਅਦਰਸ ਨਾਟ ਹੈਲਪ ਹਰ ਬਾਕੀਆਂ ਨੇ ਉਸਦੀ ਮਦਦ ਕਿਉਂ ਨਹੀਂ ਕੀਤੀ ਬਿਕੋਜ਼ ਸ਼ੀ ਗੋਟ ਸੈਪਰੇਟਿਡ ਫਰੋਮ ਦੈਮ ਸ਼ੀ ਹੈਡ ਗੋਟ ਸੈਪਰੇਟਿਡ ਫਰੋਮ ਦੈਮ ਉਹ ਆਪਣੇ ਉਹਨਾਂ ਤੋਂ ਅਲੱਗ ਹੋ ਗਈ ਸੀ ਐਂਡ ਵਾਜ ਨਾਟ ਲਿਵਿੰਗ ਵਿਦ ਦੈਮ ਬਾਕੀ ਐਂਟਸ ਦੇ ਨਾਲ ਫਿਫਥ ਕੁਐਸਚਨ ਵਟ ਡਿਡ ਐਂਟ ਸੇ ਟੂ ਹਰ ਐਂਟਲਿੰਗਸ ਐਟ ਲਾਸਟ ਅਖੀਰ ਦੇ ਵਿੱਚ ਕੀੜੀ ਮੇਲੋ ਨੇ ਆਪਣੇ ਬੱਚਿਆਂ ਨੂੰ ਕੀ ਕਿਹਾ ਉਸਨੇ ਕੀ ਕਿਹਾ ਦੇਖੋ ਇਹ ਲਿਖਿਆ ਨਾਓ ਵੀ ਵਿਲ ਲਿਵ ਯੂਨਾਈਟਿਡ ਇਟ ਇਜ਼ ਗੁੱਡ ਫੋਰ ਆਲ ਟੂ ਲਿਵ ਇਨ ਯੂਨਿਟੀ ਉਸਨੇ ਇਹ ਕਿਹਾ ਕਿ ਨਾਓ ਹੁਣ ਅਸੀਂ ਇਕੱਠੇ ਰਵਾਂਗੇ ਅਤੇ ਸਾਰਿਆਂ ਦਾ ਹੀ ਭਲਾ ਹੈ ਇਕੱਠੇ ਰਹਿਣ ਦੇ ਵਿੱਚ ਸੋ ਨੈਕਸਟ ਪਾਰਟ ਦੈਟ ਇਜ਼ ਪਾਰਟ ਬੀ ਸਟੇਇੰਗ ਟੂਗੈਦਰ ਐਟ ਸਕੂਲ ਸਕੂਲ ਦੇ ਵਿੱਚ ਇਕੱਠਿਆਂ ਰਹਿਣਾ ਅਸੀਂ ਉੱਤੇ ਹੁਣ ਇੱਕ ਸਟੋਰੀ ਸੁਣੀ ਹੈ ਘਰ ਦੇ ਵਿੱਚ ਅਤੇ ਆਪਣੇ ਆਂਢ ਗੁਆਂਢ ਦੇ ਵਿੱਚ ਇਕੱਠਿਆਂ ਰਹਿਣਾ ਸੈਕਿੰਡ ਪਾਰਟ ਹੈ ਕਿ ਸਕੂਲ ਦੇ ਵਿੱਚ ਵੀ ਇਕੱਠਾ ਰਹਿਣਾ ਚਾਹੀਦਾ ਹੈ ਦੇਖੋ ਸਾਰੇ ਬੱਚੇ ਫਸਟ ਪਿਕਚਰ ਦੇ ਵਿੱਚ ਕੀ ਕਰ ਰਹੇ ਹੈ ਮੈਮ ਪੜ੍ਹਾ ਰਹੇ ਹੈ ਔਰ ਸਾਰੇ ਬੱਚੇ ਇਕੱਠੇ ਪੜ੍ਹ ਰਹੇ ਹੈ ਡਿਸਕਸ ਕਰ ਰਹੇ ਹੈ ਮੈਮ ਨੇ ਕੁਐਸਚਨ ਪੁੱਛਿਆ ਇਸ ਬੱਚੇ ਨੇ ਦੱਸਿਆ ਬਾਕੀ ਬੱਚੇ ਸੁਣ ਰਹੇ ਹੈ ਤਾਂ ਇੱਕ ਦੂਜੇ ਤੋਂ ਸਿੱਖਣ ਨੂੰ ਮਿਲਦਾ ਹੈ ਕਿਉਂਕਿ ਸਾਰਿਆਂ ਕੋਲ ਡਿਫਰੈਂਟ ਆਨਸਰਸ ਹੋਣਗੇ ਫਿਰ ਮੈਮ ਦੱਸਣਗੇ ਕਿ ਕਿਹੜਾ ਆਨਸਰ ਠੀਕ ਹੈ ਹੋਰ ਸਾਰੀ ਗੱਲਾਂ ਸਭ ਲੈਸਨ ਸਾਰੇ ਮਿਲ ਜੁਲ ਕੇ ਇਕੱਠੇ ਸਿੱਖ ਰਹੇ ਹੈ
सैकेंड पिक्चर स्कूल दे विच दे ग्राउंड दी है, रिसेस दे विच जदों तुसी ग्राउंड च खेडन जांदे हो तां तुसी सारे मिलजुल के अपने फ्रेंड्स नाल खेलदे हो, तां वह पिक्चर है बच्चा फुटबॉल खेल रहा है, पिछे ये बच्चे सारे मिलके स्लाइड इंजॉय कर रहे हैं, पिछे भी काफ़ी बच्चे हैं, तो सारे स्टूडेंट्स सारे क्लासमेट्स इकट्ठे ग्राउंड दे विच खेल रहे हैं तो इंजॉय कर रहे हैं। ये पिक्चर बच्चों मिड डे मील दी है, सारे इकट्ठे भोजन खा रहे हैं, सारे अपना खाना मिल के मिड डे मील मिल रही है उस उन्हां नूं और इकट्ठे देखो खा रहे हैं, तो इस तरह खाने दे नाल शेयरिंग भी आती है। और फोर्थ पिक्चर जिहड़ी है बच्चे देखो क्लास च बैठे हुए हैं और यह ब्लैक बोर्ड है और अपनी क्लास नूं डेकोरेट कर रहे हैं, वेरियस एक्टिविटीज़ हो रही हैं, कोई पेपर दी बना रहा है कुछ, कोई ग्लू लगा रहा है देखो मिलजुल के, कोई सीजर नाल कट रहा है, तो अपनी क्लास नूं सजाने का काम भी कर रहे हैं तो होर एक्टिविटीज़ भी सब मिलजुल के इकट्ठिया ही कर रहे हैं। नेक्स्ट पार्ट सी, वी आर ऑल वन। वी आर ऑल वन मीनस इकट्ठे हाँ असी सारे, सारे एक हाँ असी, तो पहले पिक्चर दे विच सारे बच्चे हैं वो इकट्ठे ही स्कूल दे विच गए हैं, अलग अलग जगह तो आए हुए बच्चे इकट्ठे पढ़ते हैं, इकट्ठे खेडते हैं, खाना खाते हैं। और सेकंड पिक्चर जिहड़ी है वो दिखा रही है पिछे नैशनल फ्लैग है, मीनस कि इंडिया दी पिक्चर है, जिस दे विच कि ना सिर्फ असी स्कूल दे विच इकट्ठे हाँ पर असी पूरे देश दे विच भी इकट्ठे हाँ, पूरे कंट्री विच भी इकट्ठे हाँ। इत्थे बच्चों देखो एक सिख बच्चा दिखाया गया है, इस बच्चे दे गले विच जड़ी चेन है उदे विच क्रॉस है, मीनस ए क्रिश्चन दिखाया गया है, दैन ए मुस्लिम बच्चा है, ए हिंदू बच्चा है, तो सारे रिलीजन्स ही इक्को जे हैं, इस करके ए दिखांदा है कि वी आर ऑल वन, असी सब एक हाँ और यूनिटी है सारिया। जो यूनिटी होएगी तो देश भी अगे वधेगा। पिछे ट्राई कलर दिखाया होया नैशनल फ्लैग का, सैफरन वाइट एंड ग्रीन थ्री कलर्स है नैशनल फ्लैग दे, तो ये कंट्री नू दर्शांदा है इंडिया नू। दैन दिस पिक्चर स्कूल दे विच भी सारे इकट्ठे हैं और बच्चे सारे मिलके पढ़ रहे हैं, असी सब एक हाँ ये लिखिया होया। दैन देयर इज़ अनदर स्टोरी किड्स, देखो लेट्स रीड द स्टोरी। देयर वॉज अ बिग रिवर, बहुत वड्डी नदी सी। ऑन द ईदर साइड्स ऑफ द रिवर स्टूड टू थिक जंगल्स, नदी दे दोवें पासे बड़ा ही घना जंगल सी, दोनों पासे दो जंगल सी। अ वाइज लायन रूल्ड ओवर द फर्स्ट जंगल, जो पहला फॉरेस्ट सी, पहला जंगल सी, उसका जिहड़ा नेता सी या किंग कह लो या उसनू कौन रूल करता सी, एक लायन सी, शेर सी। एंड ओवर द सैकेंड वन रूल्ड अ डोंकी, दूसरे पासे रूलर कौन सी, गधा सी, जो सारे फैसले लेंदा सी। वंस द रिवर वॉज ऑन फ्लड, एक बार दी गल है रिवर दे विच नदी जड़ी सी उस दे विच फ्लड आ गया, उस दे विच हड़ आ गया। द वॉटर ऑफ द फ्लड ब्रोक थ्रू बोथ ऑफ द बैंक्स ऑफ द रिवर, तो दोवें पासे दे जड़े जंगलां दे पानी जड़े कंडे सिगे नदी दे, वो दोनों ही इन्ना हड़ आ गया कि वो दोनों टुट गए। There was a great wailing in both of jungles, ताँ चीख पुकार बहुत ज़्यादा मच गई, हफड़ा दफड़ी मच गई दोनों पासे ही जंगल दे जीवां दे विच, प्राणियां दे विच। In the jungle of the donkey, the people were already fighting on the name of religions, ताँ donkey दे जंगल दे विच की हो रहा सी, धर्म दे नाम ते लड़ाइयां कर रहे सीगे जिन्ने भी जानवर सी। The groups of different animals used to look down upon each other, एक दूजे नूं चंगा नहीं समझते सी ते अपने आप नालों वो बाकी जानवरां नालों चंगा समझते सी, जिहड़े उत्थे दे जानवर सी हर कोई अपने आप नूं चंगा समझदा सीगा ते दूसरे नूं नीवा समझदा सी। किहड़े जंगल दे विच, जिस जंगल दा रूलर डोंकी सी, गधा सी। दे वुड फाइट विद ईच अदर वैन एवर दे गॉट अ सिचुएशन, जदों भी कोई सिचुएशन हुंदी तां वो लड़न लग जांदे सी, उसदा हल नहीं करदे सी। Even in the crisis, they were blaming each other for blocking the flood water. ता इस दुख दी घड़ी दे विच भी वो एक दूजे नूं ही आपस नूं विच ही ब्लेम कर रहे सी, दोषी मन रहे सी, दोष लगा रहे सी कि तुसी फ्लड दा जिहड़ा पानी है वो ब्लॉक कीता होया है। In the other part of the jungle, ता दूसरे पासे जो जिसदा
ਰੂਲਰ ਸ਼ੇਰ ਸੀ ਉਸ ਪਾਸੇ ਕੀ ਹੋ ਰਿਹਾ ਸੀ ਦ ਵਾਈਜ਼ ਲਾਇਨ ਡਿਡ ਨੋਟ ਲੈਟ ਐਨੀ ਐਨੀਮਲਸ ਟੂ ਫੋਰਮ ਸੱਚ ਗਰੁੱਪਸ ਲਾਇਨ ਨੇ ਉਸ ਜੰਗਲ ਦੇ ਵਿੱਚ ਆਪਣੇ ਰਾਜ ਦੇ ਵਿੱਚ ਕਿਸੇ ਨੂੰ ਵੀ ਗਰੁੱਪਸ ਬਣਾਉਣ ਲਈ ਦੇ ਲਈ ਪ੍ਰੇਰਿਤ ਨਹੀਂ ਕੀਤਾ ਸੀ ਅਤੇ ਉਸਨੇ ਬਣਾਉਣ ਨਹੀਂ ਦਿੱਤੇ ਸੀਗੇ ਜੋ ਕਿ ਤਾਂ ਕਿ ਜਾਨਵਰ ਧਰਮ ਦੇ ਨਾਮ 'ਤੇ ਨਾ ਲੜ ਸਕਣ ਜਾਂ ਅਲੱਗ ਅਲੱਗ ਗਰੁੱਪਸ ਦੇ ਨਾ ਬਣਾ ਸਕਣ ਹੀ ਆਲਵੇਜ਼ ਪ੍ਰੋਵੋਕਡ ਆਲ ਦ ਐਨੀਮਲਸ ਟੂ ਰਿਮੇਨ ਯੂਨਾਈਟਿਡ ਹਮੇਸ਼ਾ ਉਹ ਕੀ ਕਰਦਾ ਸੀ ਸਾਰੇ ਜਾਨਵਰਾਂ ਨੂੰ ਇਕੱਠਿਆਂ ਰਹਿਣ ਲਈ ਪ੍ਰੇਰਿਤ ਕਰਦਾ ਸੀ ਦਿਸ ਵਾਜ਼ ਦ ਰੀਜ਼ਨ ਦੈਟ ਆਲ ਦ ਐਨੀਮਲਸ ਆਫ ਹਿਸ ਜੰਗਲ ਲਿਵਡ ਇਨ ਹਾਰਮਨੀ ਇਸੇ ਕਰਕੇ ਹਾਰਮਨੀ ਮੀਨਸ ਖੁਸ਼ੀ ਖੁਸ਼ੀ ਦੇ ਨਾਲ ਰਹਿਣਾ ਇਹੀ ਕਾਰਨ ਸੀ ਕਿ ਉਸਦੇ ਜੰਗਲ ਦੇ ਜਾਨਵਰ ਸਾਰੇ ਬੜੇ ਖੁਸ਼ੀ ਦੇ ਨਾਲ ਇਕੱਠਿਆਂ ਰਹਿੰਦੇ ਸੀ ਵੈਨ ਦਾ ਪੈਰਟਸ ਗੋਟ ਦ ਨਿਊਜ਼ ਆਫ ਬ੍ਰੇਕਿੰਗ ਆਫ ਦ ਬੈਂਕਸ ਆਫ ਦ ਰਿਵਰ ਪੈਰਟ ਜਿਹੜਾ ਪੰਛੀ ਆ ਉਹ ਕਾਫੀ ਉੱਚੀ ਫਲਾਈ ਕਰਦਾ ਤਾਂ ਉਹ ਸਭ ਤੋਂ ਪਹਿਲਾਂ ਇਹ ਖਬਰ ਕਿ ਨਦੀ ਦੇ ਵਿੱਚ ਹੜ੍ਹ ਆ ਗਿਆ ਹੈ ਪੈਰਟਸ ਨੂੰ ਮਿਲੀ ਔਰ ਪੈਰਟਸ ਫਟਾਫਟ ਫਲਾਈ ਕਰਕੇ ਦੇ ਫਲਿਊ ਓਵਰ ਦਾ ਜੰਗਲ ਜੰਗਲ ਦੇ ਉੱਤੋਂ ਦੀ ਫਲਾਈ ਕਰਦੇ ਹੋਏ ਗੇਵ ਐਨ ਅਲਾਰਮ ਟੂ ਅਲਰਟ ਦ ਐਨੀਮਲਸ ਅਬਾਊਟ ਦ ਡੇਂਜਰ ਸਾਰੇ ਜਾਨਵਰਾਂ ਨੂੰ ਇੱਕ ਵਾਰਨਿੰਗ ਇੱਕ ਅਲਰਟ ਦਿੰਦੇ ਹੋਏ ਕਿ ਡੇਂਜਰ ਹੈ ਖਤਰਾ ਹੈ ਪਾਣੀ ਦੇ ਵਿੱਚ ਹੜ੍ਹ ਆ ਗਿਆ ਹੈ ਇਹ ਨਿਊਜ਼ ਦਿੰਦੇ ਹੋਏ ਜਾ ਰਹੇ ਸੀ ਆਲ ਦ ਐਨੀਮਲਸ ਗੋਟ ਟੂਗੈਦਰ ਟੂ ਰਿਪੇਅਰ ਦ ਡੈਮੇਜਿਸ ਸਾਰੇ ਜਾਨਵਰ ਇਕੱਠੇ ਹੋ ਗਏ ਕਿ ਕੀ ਡੈਮੇਜ ਜਿਹੜੀ ਹੋਈ ਸੀ ਰਿਪੇਅਰ ਜਿੱਥੋਂ ਕੰਡਾ ਟੁੱਟਿਆ ਸੀਗਾ ਨਦੀ ਦਾ ਉੱਥੇ ਉਸਦੀ ਮੁਰੰਮਤ ਕਰਨ ਲਈ ਸਾਰੇ ਜਾਨਵਰ ਇਕਜੁੱਟ ਹੋ ਕੇ ਕੰਮ ਕਰਨ ਲੱਗ ਗਏ ਐਂਡ ਟਿਲ ਈਵਨਿੰਗ ਦੇ ਫਿਨਿਸ਼ਡ ਦ ਰਿਪੇਅਰਸ ਸ਼ਾਮ ਹੁੰਦਿਆਂ ਹੁੰਦਿਆਂ ਉਹਨਾਂ ਨੇ ਸਾਰੀ ਟੁੱਟ ਭੱਜ ਜਿਹੜੀ ਹੋਈ ਸੀਗੀ ਉਸਨੂੰ ਮੁਰੰਮਤ ਕਰ ਦਿੱਤੀ ਰਿਪੇਅਰ ਕਰ ਦਿੱਤਾ ਅਤੇ ਪਾਣੀ ਦਾ ਜਿਹੜਾ ਬਹਾਵ ਜੰਗਲ ਦੀ ਤਰਫ ਉਹਨਾਂ ਦੇ ਜੰਗਲ ਦੀ ਤਰਫ ਆ ਰਿਹਾ ਸੀ ਉਸਨੂੰ ਰੋਕ ਦਿੱਤਾ ਇਨ ਦ ਜੰਗਲ ਆਫ ਦ ਡੋਂਕੀ ਆਲ ਦ ਗਰੁੱਪਸ ਆਫ ਦ ਐਨੀਮਲਸ ਕੈਪਟ ਕੁਰਲਿੰਗ ਔਨ ਦ ਨੇਮ ਆਫ ਰਿਲੀਜਨ ਦੂਜੇ ਪਾਸੇ ਜਿਸ ਦਾ ਰੂਲਰ ਡੋਂਕੀ ਸੀ ਗਧਾ ਸੀ ਉਸਦੇ ਜੰਗਲ ਵਿੱਚ ਕੀ ਹੋ ਰਿਹਾ ਸੀ ਸਾਰੇ ਐਨੀਮਲਸ ਦੇ ਜਿਹੜੇ ਗਰੁੱਪ ਸੀ ਆਪਸ ਵਿੱਚ ਬਹਿਸ ਕਰੀ ਜਾ ਰਹੇ ਸੀ ਲੜ ਰਹੇ ਸੀਗੇ ਧਰਮ ਦੇ ਨਾਮ 'ਤੇ ਐਂਡ ਟ੍ਰਾਈਬਸ ਦੇ ਨਾਮ 'ਤੇ ਕਬੀਲਿਆਂ ਦੇ ਨਾਮ 'ਤੇ ਐਂਡ ਇਨ ਦ ਮੀਨ ਟਾਈਮ ਦ ਵਾਟਰ ਐਂਟਰਡ ਦ ਹੋਲ ਟੈਰੀਟਰੀ ਅਤੇ ਉਹਨਾਂ ਦੀ ਬਹਿਸ ਕਰਨ ਦੇ ਵਿੱਚ ਹੀ ਜਦੋਂ ਬਹਿਸ ਦੇ ਦੌਰਾਨ ਹੀ ਉਹਨਾਂ ਕੀ ਹੋਇਆ ਕਿ ਜਿਹੜਾ ਹੜ੍ਹ ਦਾ ਪਾਣੀ ਸੀ ਉਹਨਾਂ ਦੇ ਜੰਗਲ ਦੀ ਟੈਰੀਟਰੀ ਵੱਲ ਇਲਾਕੇ ਵੱਲ ਆ ਗਿਆ ਐਂਟਰ ਕਰ ਗਿਆ ਆਲ ਦ ਐਨੀਮਲਸ ਅਲੋਂਗ ਵਿਦ ਦ ਡੋਂਕੀ ਸੈਂਕ ਇਨ ਦ ਫਲੱਡ ਵਾਟਰ ਐਂਡ ਡਾਇਡ ਸਾਰੇ ਹੀ ਜਾਨਵਰ ਡੋਂਕੀ ਦੇ ਸਮੇਤ ਹੀ ਉਸ ਹੜ੍ਹ ਦੇ ਪਾਣੀ ਦੇ ਵਿੱਚ ਡੁੱਬ ਗਏ ਅਤੇ ਮਰ ਗਏ ਕਿਉਂ ਕਿਉਂਕਿ ਦੇਖੋ ਇੱਥੇ ਯੂਨਿਟੀ ਨਹੀਂ ਸੀ ਜੇ ਉਹ ਆਪਣੀ ਬਹਿਸ ਛੱਡ ਕੇ ਧਰਮ ਦੇ ਨਾਂ ਦੀ ਕਬੀਲਿਆਂ ਦੇ ਨਾਂ ਦੀ ਬਹਿਸ ਛੱਡ ਕੇ ਉਹ ਵੀ ਦੂਸਰੇ ਜੰਗਲ ਦੇ ਜੀਵਾਂ ਦੀ ਤਰ੍ਹਾਂ ਹੀ ਇਕਜੁੱਟ ਹੁੰਦੇ ਤਾਂ ਉਹਨਾਂ ਨੇ ਰਿਪੇਅਰ ਦਾ ਕੰਮ ਜਲਦੀ ਕਰਨਾ ਸੀਗਾ ਤਾਂ ਇਕਜੁੱਟ ਹੋਣ ਦੀ ਵਜ੍ਹਾ ਦੇ ਨਾਲ ਹੀ ਸ਼ੇਰ ਦੇ ਜੰਗਲ ਦੇ ਸਾਰੇ ਪ੍ਰਾਣੀ ਜਿਹੜੇ ਸੀ ਜਿਉਂਦੇ ਸੀ ਔਰ ਖੁਸ਼ ਸੀ ਜਦਕਿ ਡੋਂਕੀ ਦੇ ਜਿਹੜੇ ਸੀ ਉਹ ਮਰ ਗਏ ਸੀ ਸੋ ਨਾਓ ਕਮਜ਼ ਅ ਓਰਲ ਕੁਐਸਚਨਸ ਹੂ ਰੂਲਡ ਓਵਰ ਦਾ ਫਸਟ ਐਂਡ ਦਾ ਸੈਕਿੰਡ ਪਾਰਟ ਆਫ ਦਾ ਜੰਗਲ ਫਸਟ ਕੁਐਸਚਨ ਦੇ ਵਿੱਚ ਪੁੱਛਿਆ ਗਿਆ ਹੈ ਕਿ ਪਹਿਲੇ ਜੰਗਲ ਦੇ ਵਿੱਚ ਅਤੇ ਦੂਸਰੇ ਜੰਗਲ ਦੇ ਵਿੱਚ ਕੌਣ ਰਾਜ ਕਰਦਾ ਸੀ ਸੋ ਦੇਖੋ ਪਹਿਲੇ ਜੰਗਲ ਦੇ ਵਿੱਚ ਲਾਇਨ ਸੀ ਦੇਖੋ ਅ ਵਾਈਜ਼ ਲਾਇਨ ਰੂਲਡ ਓਵਰ ਦਾ ਫਸਟ ਜੰਗਲ ਐਂਡ ਓਵਰ ਦਾ ਸੈਕਿੰਡ ਵਨ ਰੂਲਡ ਅ ਡੋਂਕੀ ਦੂਜੇ ਪਾਸੇ ਉਹ ਸੈਕਿੰਡ ਪਾਰਟ ਆਫ ਦਾ ਜੰਗਲ ਦੇ ਵਿੱਚ ਡੋਂਕੀ ਰੂਲ ਕਰਦਾ ਸੀ ਫਸਟ ਪਾਰਟ ਦੇ ਵਿੱਚ ਲਾਇਨ ਕਰਦਾ ਸੀ ਕੁਐਸਚਨ ਸੈਕਿੰਡ ਇਨ ਹੂਸ ਪਾਰਟ ਆਫ ਦ ਜੰਗਲ ਐਨੀਮਲਸ ਲਿਵਡ ਇਨ ਹਾਰਮਨੀ ਖੁਸ਼ੀ ਵਿੱਚ ਕੌਣ ਕਿਹੜੇ ਜੀਵ ਰਹਿੰਦੇ ਸੀ ਕਿਹੜੇ ਜੰਗਲ ਦੇ ਵਿੱਚ ਰਹਿੰਦੇ ਸੀ ਕਿਹੜੇ ਪਾਰਟ ਦੇ ਵਿੱਚ ਲਾਇਨ ਦੇ ਪਾਰਟ ਜਿਹੜਾ ਜੰਗਲ ਸੀਗਾ ਦ ਜੰਗਲ ਆਫ ਦ ਲਾਇਨ ਦੇ ਵਿੱਚ ਐਨੀਮਲਸ ਦੇ ਲਿਵਡ ਇਨ ਹਾਰਮਨੀ ਕੁਐਸਚਨ ਥ੍ਰੀ ਵਟ ਡਿਡ ਆਲ ਦ ਐਨੀਮਲਸ ਇਨ ਦ ਡੋਂਕੀਜ ਜੰਗਲ ਡੂ ਵੈਨ ਦ ਫਲੱਡ ਕੇਮ ਜਦੋਂ ਸਾਰੇ ਐਨੀਮਲਸ ਜਿਹੜੇ ਕਿ ਡੋਂਕੀ ਦੇ ਜੰਗਲ ਵਾਲੇ ਸੀਗੇ ਉਹਨਾਂ ਨੇ ਕੀ ਕੀਤਾ ਜਦੋਂ ਹੜ੍ਹ ਆਇਆ ਦੇ ਕੈਪਟ ਔਨ ਕੁਅਰਲਿੰਗ ਵਿਦ ਈਚ ਅਦਰ ਐਵਲਾਵਰਡ ਕੁਅਰਲਿੰਗ ਵਿਦ ਈਚ ਅਦਰ ਦ ਐਨੀਮਲਸ ਦੇ ਕੈਪਟ ਕੁਅਰਲਿੰਗ ਵਿਦ ਈਚ ਅਦਰ ਔਨ ਦ ਨੇਮ ਆਫ ਰਿਲੀਜਨ ਐਂਡ ਟ੍ਰਾਈਬਸ ਆਪਸ ਵਿੱਚ ਬਹਿਸ ਹੀ ਕਰਦੇ ਰਹੇ ਐਂਡ ਕੁਐਸਚਨ ਫੋਰ ਵਟ ਡਿਡ ਦ ਐਨੀਮਲਸ ਇਨ ਦ ਲਾਇਨਸ ਜੰਗਲ ਡੂ ਲਾਇਨ ਦੇ ਜੰਗਲ ਦੇ ਵਿੱਚ ਜਿਹੜੇ ਐਨੀਮਲ ਸੀ ਉਹਨਾਂ ਨੇ ਕੀ ਕੀਤਾ ਦੇ ਰਿਮੇਨ ਯੂਨਾਈਟਿਡ ਦ ਐਨੀਮਲਸ ਦੇ ਰਿਮੇਨ ਯੂਨਾਈਟਿਡ ਐਂਡ ਕੀ ਕੀਤਾ ਉਹਨਾਂ ਨੇ ਰਿਪੇਅਰ ਕੀਤੀ ਸੀ ਐਂਡ ਦੇ ਸਟਾਰਟਿਡ ਦ ਰਿਪੇਅਰ ਵਰਕ ਇਨ ਟਾਈਮ
ਬੜੇ ਹੀ ਟਾਈਮ 'ਤੇ ਉਹਨਾਂ ਨੇ ਜਿਹੜਾ ਮੁਰੰਮਤ ਦਾ ਕੰਮ ਸ਼ੁਰੂ ਕਰ ਦਿੱਤਾ ਸੀ ਬਿਨਾਂ ਬਹਿਸ ਕਰਦਿਆਂ ਆਪਸ ਵਿੱਚ ਇੱਕਜੁੱਟ ਹੋ ਕੇ। ਕੁਸ਼ਚਨ ਫਿਫਥ, ਹਾਓ ਡੂ ਵੀ ਲਿਵ, ਅਸੀਂ ਕਿਵੇਂ ਰਹਿੰਦੇ ਹਾਂ। ਵੀ ਲਿਵ ਇਨ ਯੂਨਿਟੀ ਵਿਦ ਆਲ ਦ ਪਰਸਨਸ ਅਰਾਊਂਡ ਅਸ। ਸ਼ੁੱਡ ਵੀ ਲਿਵ ਲਾਈਕ ਦ ਐਨੀਮਲਸ ਆਫ ਦ ਡੋਂਕੀਜ਼ ਜੰਗਲ ਔਰ ਦ ਲਾਇਨਸ ਜੰਗਲ। ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਸਾਨੂੰ ਕਿਸ ਤਰ੍ਹਾਂ ਰਹਿਣਾ ਚਾਹੀਦਾ ਹੈ, ਡੋਂਕੀਜ਼ ਜੰਗਲ ਦੇ ਜਿਹੜੇ ਜਿੱਦਾਂ ਉਹ ਰਹਿੰਦੇ ਸੀ ਉਸ ਤਰ੍ਹਾਂ ਕਿ ਲਾਇਨਸ ਜੰਗਲ। ਯੈਸ ਆਫ ਕੋਰਸ ਵੀ ਸ਼ੁੱਡ ਲਿਵ ਲਾਈਕ ਦ ਐਨੀਮਲਸ ਆਫ ਦ ਲਾਇਨਸ ਜੰਗਲ। ਲਾਇਨਸ ਦੇ ਜੰਗਲ ਦਾ ਜਿਹਦੇ ਵਿੱਚ ਜਿਸ ਤਰ੍ਹਾਂ ਰਹਿੰਦੇ ਸੀ ਐਨੀਮਲ, ਉਸ ਤਰ੍ਹਾਂ ਹੀ ਸਾਨੂੰ ਵੀ ਰਹਿਣਾ ਚਾਹੀਦਾ ਹੈ। ਸੋ ਦੈਟਸ ਆਲ ਫੋਰ ਦਿਸ ਚੈਪਟਰ ਵਿੱਚੋਂ। ਫਿਰ ਮਿਲਾਂਗੇ ਤੁਹਾਨੂੰ ਲੈਸਨ 8 ਦੇ ਨਾਲ। ਟਿਲ ਦੈਨ ਟੇਕ ਕੇਅਰ ਆਲ ਆਫ ਯੂ।